ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਅਸੀਂ ਜ਼ੋਰ ਸ਼ੋਰ ਦੇ ਨਾਲ ਪ੍ਰਾਇਮਰੀ ਸੀਜ਼ਨ ਦੇ ਵਿੱਚ ਹਾਂ ਯੂਨਾਈਟਿਡ ਸਟੇਟਸ ਦੇ ਵਿੱਚ। ਜੋ ਇੱਥੇ ਦਾ ਪੋਲੀਟੀਕਲ ਪ੍ਰੋਸੈਸ ਹੈਗਾ ਉਹ ਮੇਨ ਇਲੈਕਸ਼ਨਸ ਤੋਂ ਪਹਿਲੇ ਪਾਰਟੀ ਦੇ ਨੁਮਾਇੰਦਿਆਂ ਨੂੰ ਮੌਕਾ ਦਿੰਦਾ ਹੈ ਕਿ ਉਹ ਪਾਰਟੀ ਦਾ ਵੋਟਰ ਬੇਸ ਉਹਨਾਂ ਨੂੰ ਚੁਣੇ ਕੈਂਡੀਡੇਟ ਦੇ ਤੌਰ ਤੇ ਭਾਵੇਂ ਪ੍ਰੈਜ਼ੀਡੈਂਟ ਬਾਈਡਨ ਆਲਰੇਡੀ ਇਨਕੰਬੈਂਟ ਪ੍ਰੈਜ਼ੀਡੈਂਟ ਹੈਗੇ, ਉਹ ਵੀ ਇਨ ਪ੍ਰਾਇਮਰੀਜ਼ ਦੇ ਵਿੱਚ ਹਿੱਸਾ ਲੈ ਰਹੇ ਹਨ। ਲਾਰਜਲੀ ਏ ਸੈਰੇਮੋਨੀਅਲ ਵੋਟ ਇਨ ਮੋਸਟ ਪਲੇਸਿਸ, ਮਤਲਬ ਕੋਈ ਉਹਨਾਂ ਦੇ ਖਿਲਾਫ ਵੱਡਾ ਚੈਲੰਜਰ ਜਾਂ ਕੋਈ ਇਹੋ ਜਿਹਾ ਕੰਪੀਟੀਸ਼ਨ ਨਹੀਂ ਇਨ ਪ੍ਰਾਇਮਰੀ ਰੇਸਿਸ ਦੇ ਵਿੱਚ ਪਾਇਆ ਜਾ ਰਿਹਾ, ਜਿਸ ਤਰ੍ਹਾਂ ਤੁਸੀਂ ਟਰੰਪ ਐਂਡ ਨਿੱਕੀ ਹੇਲੀ ਦਾ ਵੇਖ ਰਹੇ ਹੋ ਜਾਂ ਜਿਸ ਤਰ੍ਹਾਂ ਪਹਿਲੇ ਰਿਪਬਲਿਕਨ ਹੋਰ ਕੈਂਡੀਡੇਟਸ ਬੈਲਟ 'ਤੇ ਸੀਗੇ ਰਿਪਬਲਿਕਨ ਪਾਰਟੀ ਦੀ ਨੋਮੀਨੇਸ਼ਨ ਲਈ। ਬਟ ਫਿਰ ਵੀ ਇਹ ਜੋ ਡੈਮੋਕ੍ਰੈਟਿਕ ਪ੍ਰਾਇਮਰੀਜ਼ ਹਨ, ਭਾਵੇਂ ਇਹ ਸੈਰੇਮੋਨੀਅਲ ਵੋਟਸ ਕਿਉਂ ਨਾ ਹੋਣ, ਭਾਵੇਂ ਇਹਨਾਂ ਦਾ ਨਤੀਜਾ ਸਾਰਿਆਂ ਨੂੰ ਕਿਉਂ ਨਾ ਐਕਸਪੈਕਟਡ ਹੋਏ, ਫਿਰ ਵੀ ਇਹਨਾਂ ਤੋਂ ਇੱਕ ਬਹੁਤ ਵੱਡਾ ਲੈਸਨ ਸਿੱਖਿਆ ਜਾ ਸਕਦਾ ਹੈ। ਇਨ ਫੈਕਟ ਇਸ ਹਫਤੇ ਮਿਸ਼ੀਗਨ ਦੀ ਪ੍ਰਾਇਮਰੀ ਦੇ ਵਿੱਚ ਇੱਕ ਬਹੁਤ ਵੱਡਾ ਲੈਸਨ ਅਤੇ ਬਹੁਤ ਵੱਡਾ ਮੈਸੇਜ ਦਿੱਤਾ ਗਿਆ ਪ੍ਰੈਜ਼ੀਡੈਂਟ ਬਾਈਡਨ ਅਤੇ ਡੈਮੋਕ੍ਰੈਟਿਕ ਪਾਰਟੀ ਨੂੰ ਅਰਬ ਅਤੇ ਮੁਸਲਿਮ ਅਮਰੀਕਨ ਕਮਿਊਨਿਟੀ ਵੱਲੋਂ। ਅਸੀਂ ਇਹਦੇ ਬਾਰੇ ਜਾਣਕਾਰੀ ਤੁਹਾਡੇ ਨਾਲ ਇਸ ਹਫਤੇ ਪਹਿਲੇ ਵੀ ਸ਼ੇਅਰ ਕੀਤੀ ਅਤੇ ਅੱਜ ਥੋੜੀ ਡੀਟੇਲ ਦੇ ਵਿੱਚ ਮਿਸ਼ੀਗਨ ਦੀ ਇਸ ਪ੍ਰਾਇਮਰੀ ਨੂੰ ਅਸੀਂ ਕਵਰ ਕਰਾਂਗੇ। ਲੈਟਸ ਲੁੱਕ ਐਟ ਦ ਹੈਡਲਾਈਨਸ। ਖਾਸ ਕਰਕੇ ਜਿਸ ਤਰ੍ਹਾਂ ਅਸੀਂ ਤੁਹਾਡੇ ਨਾਲ ਪਹਿਲੇ ਸ਼ੇਅਰ ਕਰ ਚੁੱਕੇ ਹਾਂ, ਪ੍ਰੈਜ਼ੀਡੈਂਟ ਬਾਈਡਨ ਨੂੰ ਇਹ ਜੋ ਗਾਜ਼ਾ ਇਜ਼ਰਾਈਲ ਦੀ ਔਨਗੋਇੰਗ ਕੌਨਫਲਿਕਟ ਹੈਗੀ ਉਹ ਤੋਂ ਕਾਫੀ ਪੁਸ਼ਬੈਕ ਮਿਲ ਰਿਹਾ। ਆਈ ਮੀਨ ਇਟਸ ਕਾਈਂਡ ਆਫ ਅ ਲੂਜ਼ ਸਿਚੁਏਸ਼ਨ। ਅਗਰ ਪ੍ਰੈਜ਼ੀਡੈਂਟ ਬਾਈਡਨ ਇਜ਼ਰਾਈਲ ਦੀ ਸਪੋਰਟ ਦੇ ਵਿੱਚ ਫੰਡਿੰਗ ਮੰਗਦੇ ਹੈ ਤੇ ਉਹਨਾਂ ਨੂੰ ਕਾਂਗਰਸ ਵਿੱਚ ਰੈਜ਼ਿਸਟੈਂਸ ਮਿਲਦੀ ਹੈ ਰਿਪਬਲਿਕਨ ਪਾਰਟੀ ਵੱਲੋਂ ਕਿ ਕਿਉਂ ਤੁਸੀਂ ਟੈਕਸ ਪੇਅਰ ਡਾਲਰਸ ਬਾਹਰਲੀ ਵਾਰਸ ਕੌਨਫਲਿਕਟਸ ਦੇ ਵਿੱਚ ਦੇ ਰਹੇ ਹੋ। ਦੂਜੇ ਪਾਸਿਓਂ ਅਗਰ ਪ੍ਰੈਜ਼ੀਡੈਂਟ ਬਾਈਡਨ ਹੁਣ ਡੋਮੈਸਟਿਕ ਪੋਲੀਟਿਕਸ ਦੇ ਵਿੱਚ ਬੈਲਟ 'ਤੇ ਵੇਖਦੇ ਹੈ ਅਤੇ ਉਹਨਾਂ ਨੂੰ ਇਸ ਇਸ਼ੂ ਕਰਕੇ ਅਰਬ ਅਤੇ ਮੁਸਲਿਮ ਅਮਰੀਕਨਸ ਅਤੇ ਹੋਰ ਵੱਖਰੀ ਕਮਿਊਨਿਟੀਜ਼ ਤੋਂ ਇਹ ਪੁਸ਼ਬੈਕ ਆ ਰਿਹਾ ਹੈ ਕਿ ਕਿਉਂ ਪ੍ਰੈਜ਼ੀਡੈਂਟ ਬਾਈਡਨ ਹਲੇ ਵੀ ਇਜ਼ਰਾਈਲ ਦੇ ਇਨ ਅਟੈਕਸ ਨੂੰ ਇਸ ਵਾਰਫੇਅਰ ਨੂੰ ਸਪੋਰਟ ਕਰ ਰਹੇ ਹਨ। ਵਾਈ ਹੈਜ਼ਨਟ ਹੀ ਕੰਡੈਮਡ ਔਰ ਕਾਲਡ ਫॉर ਸੀਜ਼ਫਾਇਰ ਇਨ ਗਾਜ਼ਾ। ਇਫ ਵੀ ਲੁੱਕ ਐਟ ਮੋਰ ਹੈਡਲਾਈਨਸ, ਸਾਨੂੰ ਇਹ ਦਿਖਦਾ ਹੈ ਕਿ ਮਿਸ਼ੀਗਨ ਦੇ ਵਿੱਚ ਜੋ ਇਹ ਅਨਕਮਿਟਡ ਪ੍ਰੋਟੈਸਟ ਵੋਟ ਦੀ ਮੂਵਮੈਂਟ ਸ਼ੁਰੂ ਹੋਈ ਹੈ, ਇਹ ਕਾਫੀ ਇੱਕ ਵੱਡਾ ਮੈਸੇਜ ਦੇ ਰਹੀ ਹੈ ਡੈਮੋਕ੍ਰੈਟਸ ਨੂੰ, ਪ੍ਰੈਜ਼ੀਡੈਂਟ ਬਾਈਡਨ ਨੂੰ। ਇਨ ਫੈਕਟ ਹੋਰ ਹੈਡਲਾਈਨਸ ਸਾਨੂੰ ਦੱਸਦੀਆਂ ਕਿ ਕਿਸ ਤਰ੍ਹਾਂ ਇਹ ਜੋ ਇੱਕ ਆਰਗੇਨਾਈਜ਼ਡ ਅਪਰੋਚ ਸੀਗੀ ਲੋਕਾਂ ਨੂੰ ਇਕੱਠੇ ਕਰਕੇ ਇਹ ਵੋਟ ਪਰਪਸਲੀ ਪਾਉਣ ਦੀ, ਜੋ ਜਿਸ ਤਰ੍ਹਾਂ ਅਸੀਂ ਤੁਹਾਨੂੰ ਦੱਸਿਆ ਸੀ ਕਿ ਬੈਲਟ 'ਤੇ ਜੋ ਬਾਈਡਨ ਦੋ ਤਿੰਨ ਹੋਰ ਛੋਟੇ ਨੌਨ ਸੀਰੀਅਸ ਕੈਂਡੀਡੇਟਸ ਅਤੇ ਇੱਕ ਅਨਕਮਿਟਡ ਡੱਬਾ ਸੀ, ਅਤੇ ਕਿੰਨੇ ਲੋਕਾਂ ਨੇ ਮਿਸ਼ੀਗਨ ਦੀ ਡੈਮੋਕ੍ਰੈਟਿਕ ਪ੍ਰਾਇਮਰੀ ਵੋਟ ਦੇ ਵਿੱਚ ਅਨਕਮਿਟਡ ਮਾਰਕ ਕੀਤਾ ਇੰਸਟੈਡ ਆਫ ਪ੍ਰੈਜ਼ੀਡੈਂਟ ਬਾਈਡਨ। ਕਿਸੇ ਨੂੰ ਵੀ ਇੰਨਾ ਅੰਦਾਜ਼ਾ ਨਹੀਂ ਸੀਗਾ ਕਿ ਇਹ ਵੋਟ ਇਹ ਮੂਵਮੈਂਟ ਕਿੰਨੇ ਵੱਡੇ ਲੈਵਲ 'ਤੇ ਪਲੇ ਆਊਟ ਹੋਏਗੀ। ਵਨਸ ਅਗੇਨ ਦਿਸ ਇਜ਼ ਅ ਸੈਰੇਮੋਨੀਅਲ ਵੋਟ। ਇਸ ਪ੍ਰਾਇਮਰੀ ਦਾ ਪ੍ਰੈਜ਼ੀਡੈਂਟ ਬਾਈਡਨ ਨੂੰ ਕੋਈ ਨੈਗੇਟਿਵ ਇੰਪੈਕਟ ਨਹੀਂ ਹੁੰਦਾ, ਬਟ ਅਗਰ ਉਹਨਾਂ ਦੀ ਕੈਂਪੇਨ ਸਟ੍ਰੈਟਜੀ ਪੱਖੋਂ ਵੇਖਦੀ ਹੈ ਕਾਫੀ ਕੁਝ ਉਹ ਸਿੱਖ ਸਕਦੇ ਹੈ। ਹੋਰ ਹੈਡਲਾਈਨਸ ਦੇ ਵਿੱਚ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੋ ਇਹ ਅਨਕਮਿਟਡ ਵੋਟਸ ਸੀਗੀਆਂ, ਲਗਭਗ 1 ਲੱਖ ਵੋਟਸ ਪਈਆਂ ਇਸ ਪ੍ਰੋਟੈਸਟ ਦੇ ਵਿੱਚ। ਸੋ ਵਨਸ ਅਗੇਨ ਦਿਸ ਇਜ਼ ਏ ਪ੍ਰੋਟੈਸਟ ਵੋਟ ਜੋ ਕਿ ਪ੍ਰੈਜ਼ੀਡੈਂਟ ਬਾਈਡਨ ਨੂੰ ਅਰਬ ਕਮਿਊਨਿਟੀ ਵੱਲੋਂ, ਜੋ ਕਿ ਮਿਸ਼ੀਗਨ ਦੇ ਵਿੱਚ ਯੂਨਾਈਟਿਡ ਸਟੇਟਸ ਦੀ ਸਭ ਤੋਂ ਜ਼ਿਆਦਾ ਗਿਣਤੀ ਪਾਈ ਜਾਂਦੀ ਹੈ, ਖਾਸ ਕਰਕੇ ਡੀਅਰਬੋਰਨ ਵਰਗੇ ਸ਼ਹਿਰ ਦੇ ਵਿੱਚ, ਉੱਥੇ 1 ਲੱਖ ਤੋਂ ਵੀ ਜ਼ਿਆਦਾ ਬੰਦਿਆਂ ਨੇ ਇਸ ਵੋਟ ਨੂੰ ਕੈਸਟ ਕੀਤਾ। Once again, just like the headlines say, it exceeded all expectations. ਅਗਰ ਅਸੀਂ ਇਸ ਵੋਟ ਨੂੰ ਇੱਕ ਤੁਸੀਂ ਕਹਿ ਲਓ ਟਰਨਿੰਗ ਪੁਆਇੰਟ ਕੰਸੀਡਰ ਕਰਦੇ ਹਾਂ ਡੈਮੋਕ੍ਰੈਟਿਕ ਪਾਰਟੀ ਦੇ overall plan ਲਈ going into November, it'll be interesting to see ਕਿ ਕਿਸ ਤਰ੍ਹਾਂ ਰਿਸਪੌਂਡ ਕੀਤਾ ਜਾਂਦਾ ਹੈ ਇਸ ਵੋਟ ਤੋਂ ਬਾਅਦ ਪ੍ਰੈਜ਼ੀਡੈਂਟ ਬਾਈਡਨ ਅਤੇ ਹੋਰ ਡੈਮੋਕ੍ਰੈਟਿਕ ਪਾਰਟੀ ਦੀ ਲੀਡਰਸ਼ਿਪ ਵੱਲੋਂ। More headlines tell us that this vote in particular, of course, ਇਹ ਜੁੜੀ ਹੋਈ ਹੈ ਗਾਜ਼ਾ ਦੇ ਵਿੱਚ ਜੋ ongoing conflict ਹੈਗੀ, ongoing atrocities ਹੈਗੀਆਂ, and ਕਿਸੇ ਨੂੰ ਇਹ ਨਹੀਂ ਪਤਾ ਕਿ ਇਹ ਕਦੋਂ ਤੱਕ ਚੱਲਣਗੀਆਂ,
जो इजरायली हॉस्टेजेस हले भी हमास ਵੱਲੋਂ ਫੜ ਕੇ ਮੇਬੀ ਗਾਜ਼ਾ ਮੇਬੀ ਕਿਤੇ ਹੋਰ ਰੱਖੇ ਗਏ ਹਨ ਉਹਨਾਂ ਦੀ ਰਿਹਾਈ ਅਤੇ ਜੋ ਰੀਸੈਟਲਮੈਂਟ ਦਾ ਪ੍ਰੋਸੈਸ ਹੋਣਾ ਹੈ उन सारे पैलेस्टीनियंस दा जिन्हां दी लैंड उन्हां ते घरां दी बिल्कुल तबाही कीती गई है आई मीन यह सारी चीज़ां फैक्टर करनगियां अज दी डेट दे विच तां even though President Biden इस हफ्ते एक TV शो अपीयरेंस दे विच कहा कि अगले हफ्ते मंडे तक एक सीज़ फायर दी डील निगोशिएट हो जाऊगी हमास वालों इस चीज़ का कोई वेरीफिकेशन नहीं दी गई इनफैक्ट हमास दे कुछ स्पोक्सपर्सनस वालों यह कहा गया कि कोई इहो जी डील टेबल ते इस वेले नहीं निगोशिएट हो रही सी एंड इट्स प्रीमैच्योर to say that ceasefire almost होने वाली हैगी so यह सिचुएशन किस तरह नैविगेट कर दी है बाइडन एडमिनिस्ट्रेशन एंड खास करके नवंबर तक की कुछ डेवलपमेंट्स होंदियां ऑफ कोर्स ये बारे असी जानकारी तुहाडे नाल प्रोवाइड करते रहांगे बट नो डाउट मिशिगन दे विच यह अनकमिटेड वोट एक बहुत ही उच्ची आवाज़ उठा रहा है बट इफ वी मूव फ्रॉम प्रेजिडेंट बाइडन टू प्रेजिडेंट ट्रंप ईजली उन्होंने यह मिशिगन की प्राइमरी जित्ती निकी हेली हले भी रेस दे विच हैं उन्होंने कहा है कि वह एटलीस्ट सुपर ट्यूसडे तक इस रेस दे विच रहणगे सुपर ट्यूसडे ऑफ कोर्स इज़ नैक्सट ट्यूसडे एंड इनू सुपर ट्यूसडे प्राइमरी सीजन दे विच इस करके कहा जाता है बिकॉज काफ़ी सारी स्टेट्स की इकट्ठियां की वोटिंग होंदी है एक दिन दे विच एंड जो डेलीगेट्स असाइन किए जाते हैं सुपर ट्यूसडे वो यूजली मेक और ब्रेक होंगे है इन द सेंस दैट खास करके जो इहो जी रेस हैगी ਜਿਹਦੇ ਵਿੱਚ ਆਲਰੇਡੀ डोनाल्ड ट्रंप 6 स्टेटां जित चुकिया है इस प्राइमरी कॉकसिस कॉन्टेस्ट दे विच अगर अगले ट्यूसडे नूं इस आने वाले ट्यूसडे नूं जो प्राइमरीज होंदियां उन्हां दे विच डोनाल्ड ट्रंप सारियां नूं जितदा है देयर इज़ नो वे कि निकी हेली सारे इनफ डेलीगेट्स हासिल कर पाएगी इस नॉमिनेशन नूं जितन लई सो मोस्ट लाइकली तुसीं असूम कर सकदे हो कि डोनाल्ड ट्रंप नूं यह नॉमिनेशन पक्के तौर ते मिल चुकी है That being said, recently South Carolina ਦੇ ਵਿੱਚ भी एक प्राइमरी हुई जिस तरह अगली हेडलाइन सानू दसदी है कि इस प्राइमरी ਦੇ ਵਿੱਚ ਕੀ ਸਿੱਖਣ ਨੂੰ ਮਿਲਿਆ इमिग्रेशन इन फैक्ट कुछ रीसेंट पोलिंग जो कि कंडक्ट की गई इस साल दसदी है कि जो इमिग्रेशन का इशू हैगा वह वोटर्स के टॉप ऑफ माइंड आ रहा है यस पिछले साल शायद इकोनॉमी नूं लैके लोग दुखी सीगे चिंतक सीगे बट अज की डेट दे विच ओह चीज़ चेंज हो रही है एंड नॉट इन अ गुड वे फॉर द बाइडन एडमिनिस्ट्रेशन इन फैक्ट इमिग्रेशन कंसर्नस वोटर्स ਲਈ दोनों पार्टीज़ ਦੇ ਵਿੱਚ ਇਨਕਰੀਜ਼ ਹੋਏ ਹਨ ਪਿਛਲੇ ਸਾਲ 27% ਸੀਗੇ ਇਸ ਸਾਲ 35% ਵੋਟਰਸ ਕਹਿ ਰਹੇ ਹਨ ਕਿ ਇਮੀਗ੍ਰੇਸ਼ਨ ਦਾ ਇਸ਼ੂ ਉਹਨਾਂ ਲਈ ਸਭ ਤੋਂ ਜ਼ਿਆਦਾ ਮਾਇਨੇ ਰੱਖਦਾ ਹੈ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਨਫੈਕਟ ਰਿਪਬਲਿਕਨ ਪਾਰਟੀ ਦੇ ਵਿੱਚ ਅੱਧੇ ਤੋਂ ਵੀ ਜ਼ਿਆਦਾ ਰਿਪਬਲਿਕਨਸ ਕਹਿੰਦੇ ਕਿ ਇਮੀਗ੍ਰੇਸ਼ਨ ਸਭ ਤੋਂ ਇੰਪੋਰਟੈਂਟ ਇਸ਼ੂ ਹੈ ਉਹਨਾਂ ਲਈ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਆਲਮੋਸਟ 22% ਕਹਿੰਦੇ ਹੈ ਕਿ ਉਹਨਾਂ ਲਈ ਇਹ ਸਭ ਤੋਂ ਇੰਪੋਰਟੈਂਟ ਇਸ਼ੂ ਹੈ both of these numbers are up from last year as well. So immigration ਨੂੰ ਲੈ ਕੇ ਕੀ ਕੁਝ ਵੱਡੀ ਅਪਡੇਟਸ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸੈਨੇਟ ਦੇ ਵਿੱਚ ਇੱਕ ਬਾਈਪਾਰਟੀਜ਼ਨ ਬਿੱਲ ਪਿਛਲੇ ਸਾਲ ਪਾਸ ਕੀਤਾ ਗਿਆ ਸੀ ਉਹਨੂੰ ਰਿਪਬਲਿਕਨ ਸਪੀਕਰ ਆਫ ਦ ਹਾਊਸ ਮਾਈਕਲ ਜੌਨਸਨ ਨੇ pretty much ਡਿਕਲੇਅਰ ਕਰਤਾ ਸੀ ਕਿ ਇਹ ਬਿੱਲ ਡੈਡ ਔਨ ਅਰਾਈਵਲ ਹੈ and ਇਹ ਕਾਂਗਰਸ ਦੇ ਵਿੱਚ ਕਿਤੇ ਨਹੀਂ ਜਾਊਗਾ advocating for more stringent controls in the border bill but ਇਹ ਜੋ border bill ਸੈਨੇਟ ਵਿੱਚੋਂ ਨਿਕਲਿਆ ਸੀ ਉਹ ਕਾਫੀ ਆਲਰੇਡੀ ਸਟਰੋਂਗ ਸੀਗਾ ਇਹਦੇ ਬਾਰੇ ਮੈਂ ਜਾਣਕਾਰੀ ਅੱਜ ਤੁਹਾਡੇ ਨਾਲ ਇੱਕ ਸਪੈਸ਼ਲ ਗੈਸਟ ਰਾਹੀਂ ਸ਼ੇਅਰ ਕਰਾਂਗੀ ਬਟ ਉਸ ਤੋਂ ਪਹਿਲੇ इस हफ्ते अज की डेट दे विच 2 प्रेजिडेंट्स बॉर्डर विच विजिट कर रहे हैं अगर तुसी अगली साइड देखो तुसी वेख सकते हो कि किस तरह होर हैडलाइनस दे विच यह जो इमिग्रेशन का इशू है एक किस्म के तौर पर इलैक्शन ਨੂੰ overtake ਕਰ ਰਿਹਾ ਹੈ overall election ਨੂੰ in fact it's being called the immigration election and दोनों presidents ਅੱਜ बॉर्डर ਨੂੰ ਵਿਜ਼ਿਟ ਕਰਕੇ ਆਪ ਦੇ ਤੁਸੀਂ ਕਹਿ ਲਓ ਵੱਖ-ਵੱਖ ਪ੍ਰਾਇੋਰਟੀਜ਼ ਨੂੰ ਇਸ ਇਸ਼ੂ ਨੂੰ ਲੈ ਕੇ ਜ਼ਾਹਿਰ ਕਰ ਰਹੇ ਹਨ ਲੋਕਾਂ ਦੇ ਨਾਲ ਦੋਨਾਂ ਦੀ ਵੱਖਰੀ ਮੈਸੇਜਿੰਗ ਹੈਗੀ ਆਫ ਕੋਰਸ ਐਂਡ ਦੋਨਾਂ ਦੇ ਵੱਖਰੇ ਲੋਕੇਸ਼ਨਸ ਹਨ ਆਫ ਕੋਰਸ ਟੈਕਸਸ ਇਜ਼ ਅ ਹਿਊਜ ਸਟੇਟ ਸੋ ਕਿਤੇ ਵੀ ਉਹ ਇੱਕ ਦੂਜੇ ਦੇ ਨੇੜੇ ਨਹੀਂ ਹੈ ਪ੍ਰੈਜ਼ੀਡੈਂਟ ਬਾਈਡਨ will be in Brownsville Donald Trump will be at Eagles Pass ਜੋ ਕਿ ਲਗਭਗ 300 ਮਾਈਲ ਦੂਰੀ ਤੇ ਹੈ
ਐਂਡ ਇਸ ਬਾਰਡਰ ਇਮੀਗ੍ਰੇਸ਼ਨ ਇਸ਼ੂ ਨੂੰ ਲੈ ਕੇ ਕੀ ਅਸੀਂ ਐਕਸਪੈਕਟ ਕਰ ਸਕਦੇ ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰਾਂਗੇ। ਇਫ ਯੂ ਲੁੱਕ ਐਟ ਦ ਨੈਕਸਟ ਹੈਡਲਾਈਨ ਦੋ, ਯੂ ਕੈਨ ਸੀ ਵਨਸ ਅਗੇਨ ਕਿ ਖਾਸ ਕਰਕੇ ਅਗਲੇ ਟਿਊਜ਼ਡੇ ਤੋਂ ਪਹਿਲੇ ਕਿਸ ਤਰ੍ਹਾਂ ਇਹ ਇਮੀਗ੍ਰੇਸ਼ਨ ਦਾ ਇਸ਼ੂ ਵੋਟਰਸ ਦੇ ਲਈ ਇੱਕ ਬਹੁਤ ਵੱਡੀ ਪ੍ਰਾਇਓਰਿਟੀ ਬਣਿਆ ਹੋਇਆ ਹੈ। ਆਈ ਮੀਨ ਇਟਸ ਨਾਟ ਜਸਟ ਅ ਬਿਗ ਇਲੈਕਸ਼ਨ, ਰਾਈਟ। ਇਹ ਸਿਰਫ ਨਵੰਬਰ ਤੱਕ ਦੀ ਗੱਲ ਨਹੀਂ ਹੈਗੀ। ਅੱਜ ਦੀ ਡੇਟ ਦੇ ਵਿੱਚ ਜੋ ਰੇਸਿਸ ਹੋ ਰਹੀਆਂ ਹਨ ਉਹਨਾਂ ਦੇ ਵਿੱਚ ਵੀ ਇਹ ਇਸ਼ੂ ਬਹੁਤ ਵੱਡੇ ਲੈਵਲ 'ਤੇ ਪਲੇ ਆਊਟ ਹੋ ਰਿਹਾ। ਆਈ ਮੀਨ ਯੂ ਸੌ ਕਿ ਨਿਊਯਾਰਕ ਦੇ ਵਿੱਚ ਕੀ ਹੋਇਆ, ਰਾਈਟ। ਜੋ ਹੁਣੇ ਸਪੈਸ਼ਲ ਇਲੈਕਸ਼ਨ ਇੱਥੇ ਨਿਊਯਾਰਕ ਦੇ ਵਿੱਚ ਹੋ ਕੇ ਹਟਿਆ ਕਾਂਗਰਸ ਦੀ ਸੀਟ ਦੇ ਲਈ, ਉਹਦੇ ਵਿੱਚ ਸਭ ਤੋਂ ਵੱਡਾ ਇਸ਼ੂ ਇਮੀਗ੍ਰੇਸ਼ਨ ਸੀ। ਐਂਡ ਪੀਪਲ ਆਰ ਆਰਗੂਇੰਗ ਕਿ ਟੌਮ ਸਵਾਜ਼ੀ ਜੋ ਕਿ ਇੱਕ ਡੈਮੋਕ੍ਰੈਟ ਹੈਗਾ ਸਿਰਫ ਤਾਂ ਸਿਰਫ ਇਸ ਲਈ ਜਿੱਤਿਆ ਬਿਕੋਜ਼ ਉਸ ਕੈਂਡੀਡੇਟ ਨੇ ਇੱਕ ਚੰਗੀ ਤਰ੍ਹਾਂ ਇਸ ਇਸ਼ੂ ਨੂੰ ਐਡਰੈਸ ਕੀਤਾ ਐਂਡ ਲੋਕਾਂ ਨੂੰ ਲੱਗਿਆ ਕਿ ਯੈਸ ਇਹ ਡੈਮੋਕ੍ਰੈਟ ਵੀ ਇਮੀਗ੍ਰੇਸ਼ਨ 'ਤੇ ਸਖਤ ਹੋ ਸਕਦਾ ਹੈ। ਆਈ ਵਾਂਟ ਟੂ ਸ਼ੇਅਰ ਸਮ ਨੰਬਰਸ ਵਿਥ ਯੂ, ਜਿਸ ਤਰ੍ਹਾਂ ਤੁਸੀਂ ਅਗਲੇ ਗ੍ਰਾਫ ਦੇ ਵਿੱਚ ਵੇਖ ਸਕਦੇ ਹੋ। ਜੋ ਇਮੀਗ੍ਰੇਸ਼ਨ ਦਾ ਤੁਸੀਂ ਕਹਿ ਲਓ ਇੱਕ ਦੁੱਖ ਦੀ ਰਗ ਹੈਗੀ ਯੂਨਾਈਟਿਡ ਸਟੇਟਸ ਦੇ ਵੋਟਰ ਬੇਸ ਦੇ ਲਈ, ਉਹ ਇਹ ਨੰਬਰਸ ਹਨ। ਇਹ ਨੰਬਰਸ ਦੱਸਦੇ ਕਿ ਕਿਸ ਤਰ੍ਹਾਂ ਪਿਛਲੇ ਸਾਲ ਜੋ ਮਾਈਗਰੈਂਟ ਇਨਕਾਊਂਟਰਸ ਬਾਰਡਰ 'ਤੇ ਹੋਏ, ਮਾਈਗਰੈਂਟ ਕ੍ਰਾਸਿੰਗਸ ਹੋਈਆਂ, ਉਹਨਾਂ ਦੀ ਗਿਣਤੀ ਰੈਕਡ ਨੰਬਰਸ ਹਿੱਟ ਕਰ ਰਹੀ ਹੈ। ਇਨਫੈਕਟ ਜੋ ਜਨਰਲ ਕੰਸੈਂਸਸ ਹੈਗਾ ਕਿ ਡੈਮੋਕ੍ਰੈਟਿਕ ਪ੍ਰੈਜ਼ੀਡੈਂਟ ਦੇ ਵੇਲੇ ਇਮੀਗ੍ਰੇਸ਼ਨ ਐਂਡ ਬਾਰਡਰ ਕ੍ਰਾਸਿੰਗਸ ਹਮੇਸ਼ਾ ਇਨਕਰੀਜ਼ ਹੁੰਦੀਆਂ, ਉਸ ਆਈਡੀਆ ਨੂੰ ਵੀ ਇਹ ਨੰਬਰਸ ਕਿਤੇ ਨਾ ਕਿਤੇ ਹੱਦ ਤੋਂ ਪਾਰ ਕਰ ਰਹੇ ਹਨ। ਬਟ ਇਸ ਗ੍ਰਾਫ ਦੇ ਵਿੱਚ ਇੱਕ ਬਹੁਤ ਇੰਟਰਸਟਿੰਗ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜੋ ਦੂਜਾ ਗ੍ਰਾਫ ਹੈਗਾ ਛੋਟੇ ਵਾਲਾ ਸਾਈਡ 'ਤੇ, ਉਹ ਗ੍ਰਾਫ ਦੱਸਦਾ ਹੈ ਕਿ ਕਿਸ ਤਰ੍ਹਾਂ ਦਿਨ ਬਰ ਦਿਨ ਜੋ ਇਹ ਮਾਈਗਰੈਂਟਸ ਕ੍ਰਾਸ ਕਰ ਰਹੇ ਹਨ ਉਹਨਾਂ ਦੀ ਗਿਣਤੀ ਵਿੱਚੋਂ ਪਰਿਵਾਰ ਜ਼ਿਆਦਾਤਰ ਪਾਏ ਜਾ ਰਹੇ ਹਨ, ਕਿ ਜੋ ਫੈਮਲੀਜ਼ ਦੀ ਇਕੱਠਿਆਂ ਦੀ ਕ੍ਰਾਸਿੰਗਸ ਹੋ ਰਹੀਆਂ ਉਹਨਾਂ ਦੀ ਗਿਣਤੀ ਵੱਧ ਰਹੀ ਹੈ। ਸੋ ਐਜ਼ ਅਪੋਜ਼ ਟੂ ਜਸਟ ਮੈਨ ਔਰ ਯੰਗ ਮੈਨ, ਬੰਦਿਆਂ ਸਮੇਤ ਜਨਾਨੀਆਂ ਅਤੇ ਬੱਚੇ, ਕਾਫੀ ਸਾਰੇ ਵੱਡੀ ਗਿਣਤੀ ਦੇ ਵਿੱਚ ਬੱਚੇ ਆ ਰਹੇ ਹਨ। ਸੋ ਇਸ ਇਸ਼ੂ ਨੂੰ ਲੈ ਕੇ ਕਾਫੀ ਸਾਰੀ ਤੁਸੀਂ ਕਹਿ ਲਓ ਡਿਸਕਸ਼ਨ, ਡਿਬੇਟ ਨਾ ਕਿ ਸਿਰਫ ਡਾਈਨਿੰਗ ਟੇਬਲਸ 'ਤੇ ਹੋ ਰਹੀ ਹੈ ਬਟ ਪੋਲੀਟੀਕਲ ਸਟੇਜਸ 'ਤੇ ਵੀ ਹੋ ਰਹੀ ਹੈ ਐਂਡ ਮੋਸਟ ਇੰਪੋਰਟੈਂਟਲੀ ਬੈਲਟ ਬਾਕਸ 'ਤੇ ਹੋ ਰਹੀ ਹੈ। ਅੱਜ ਕਾਫੀ ਪੈਕਡ ਸ਼ੋਅ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਸੋ ਮਿਸ਼ੀਗਨ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਪ੍ਰਾਇਮਰੀ ਇਸ ਹਫਤੇ ਹੋ ਕੇ ਹਟੀ ਹੈ। ਉਸ ਪ੍ਰਾਇਮਰੀ ਦੇ ਵਿੱਚ ਈਵਨ ਦੋ ਡੈਮੋਕ੍ਰੈਟਸ ਲਈ ਲਾਰਜਲੀ ਇੱਕ ਸੈਰੇਮੋਨੀਅਲ ਵੋਟਿੰਗ ਪ੍ਰੋਸੈਸ ਸੀਗਾ, ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਪ੍ਰੋਟੈਸਟ ਕਨਵੇ ਕੀਤੀ ਗਈ ਅਰਬ ਅਤੇ ਮੁਸਲਿਮ ਅਮਰੀਕਨਸ ਅਤੇ ਉਹ ਵੋਟਰਸ ਜੋ ਕਿ ਪ੍ਰੈਜ਼ੀਡੈਂਟ ਬਾਈਡਨ ਐਂਡ ਡੈਮੋਕ੍ਰੈਟਿਕ ਪਾਰਟੀ ਦੀ ਗਾਜ਼ਾ ਸਿਚੁਏਸ਼ਨ ਦੀ ਹੈਂਡਲਿੰਗ ਦੇ ਨਾਲ ਖੁਸ਼ ਨਹੀਂ ਹਨ। ਉਹਨਾਂ ਨੇ ਆਪ ਦੀ ਆਵਾਜ਼ ਚੁੱਕੀ। ਲੱਖ ਤੋਂ ਜ਼ਿਆਦਾ ਵੋਟਸ ਕਾਸਟ ਕੀਤੀਆਂ ਗਈ ਅਨਕਮਿਟਡ ਬੈਲਟ 'ਤੇ ਐਂਡ ਇਸ ਅਨਕਮਿਟਡ ਬੈਲਟ ਦਾ ਆਫ ਕੋਰਸ ਵਨਸ ਅਗੇਨ ਪ੍ਰੈਜ਼ੀਡੈਂਟ ਬਾਈਡਨ ਦੀ ਨੋਮੀਨੇਸ਼ਨ ਪ੍ਰੋਸੈਸ 'ਤੇ ਕੋਈ ਨਤੀਜਾ ਨਹੀਂ ਹੁੰਦਾ, ਬਟ ਇਸ ਮੈਸੇਜ ਤੋਂ ਕੀ ਕੁਝ ਹੋਰ ਡੈਮੋਕ੍ਰੈਟਿਕ ਪਾਰਟੀ ਸਿੱਖ ਕੇ ਰੀਸਟ੍ਰੈਟੇਜਾਈਜ਼ ਕਰ ਸਕਦੀ ਹੈ ਉਹਦੇ ਬਾਰੇ ਥੋੜ੍ਹੀ ਜਿਹੀ ਹੁਣ ਡਿਸਕਸ਼ਨ ਕਰਦੇ ਹਾਂ। ਸਾਡੇ ਨਾਲ ਜੁੜੇ ਹੋਏ ਹਨ ਸਾਡੇ ਰੈਜ਼ੀਡੈਂਟ ਪੋਲੀਟੀਕਲ ਕਮੈਂਟੇਟਰ ਐਂਡ ਅਟਾਰਨੀ ਐਟ ਲਾਅ ਹਰਜੋਤ ਸਿੰਘ ਜੀ। ਹਰਜੋਤ ਜੀ, ਵੈਲਕਮ ਟੂ ਦ ਸ਼ੋ। ਗੁੱਡ ਟੂ ਸੀ ਯੂ ਅਗੇਨ। ਹਾਊ ਆਰ ਯੂ? Good, thank you, Aashmeeta ji. Sare shrotaon ਨੂੰ ਸਤਿ ਸ਼੍ਰੀ ਅਕਾਲ। Harjot ji, we are smack dab in the middle of ਇੱਕ primary ਹੁਣੇ ਹੋ ਕੇ ਹਟੀ ਹੈ ਮਿਸ਼ੀਗਨ ਦੇ ਵਿੱਚ। Of course, we had South Carolina before that. And ਅਗਲੇ Tuesday, Super Tuesday ਆਉਣ ਵਾਲਾ ਹੈਗਾ। And ਇਹ ਜੋ uncommitted vote ਮਿਸ਼ੀਗਨ ਦੇ ਵਿੱਚ ਪਈ ਹੈ, no doubt, maybe this was the strongest display ਕਿ ਅਸੀਂ ਵੇਖਾਂਗੇ, but already ਤੁਸੀਂ ਸੋਸ਼ਲ ਮੀਡੀਆ 'ਤੇ ਸ਼ਾਇਦ ਵੇਖ ਰਹੇ ਹੋਣੇ ਹੋ ਕਿ ਕਿਸ ਤਰ੍ਹਾਂ ਐਕਟਿਵਿਸਟ, ਆਰਗੇਨਾਈਜ਼ਰਸ ਵੱਲੋਂ ਮੈਸੇजेस ਅਪੀਅਰ ਹੋ ਰਹੇ ਹਨ ਕਿ ਕਿੰਨੀ ਹੋਰ ਆਉਣ ਵਾਲੀ ਸਟੇਟਸ ਦੇ ਵਿੱਚ ਅਨਕਮਿਟਡ ਆਪਸ਼ਨ ਬੈਲਟ 'ਤੇ ਹੈਗਾ। ਐਂਡ ਇਸ ਮੂਵਮੈਂਟ ਨੂੰ ਮਿਸ਼ੀਗਨ ਤੋਂ ਬਾਹਰ ਇੱਕ ਨੇਸ਼ਨ ਵਾਈਡ ਲੈਵਲ 'ਤੇ ਹੁਣ ਕੋਸ਼ਿਸ਼ ਲੈ ਕੇ ਜਾਣ ਦੀ ਹੋ ਰਹੀ ਹੈ। ਸੋ ਆਈ ਹੈਵ ਟੂ ਸਟਾਰਟ ਦ ਕਨਵਰਸੇਸ਼ਨ ਵਿਦ ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਇਹ ਜੋ ਅਨਕਮਿਟਡ ਵੋਟ ਹੋਈ ਹੈ ਕਿੰਨਾ ਕੁ ਸਟਰੋਂਗ ਮੈਸੇਜ ਪ੍ਰੈਜ਼ੀਡੈਂਟ ਬਾਈਡਨ ਨੂੰ ਡੈਮੋਕ੍ਰੈਟਸ ਨੂੰ ਦੇ ਰਹੀ ਹੈ, ਔਰ ਡੂ ਯੂ ਥਿੰਕ ਦੈਟ ਦੇ ਕਾਈਂਡ ਆਫ ਐਕਸਪੈਕਟਡ ਦਿਸ ਐਂਡ ਉਹਨਾਂ ਨੂੰ ਕੋਈ ਫਰਕ ਨਹੀਂ ਪਊਗਾ ਇਸ ਤੋਂ? ਆਸ਼ਮੀਤਾ ਜੀ, they expected it. ਇਹ ਜਿਹੜੀ ਅਨਕਮਿਟਡ ਵੋਟ ਹੈ, ਤੁਹਾਨੂੰ ਯਾਦ ਹੋਣਾ ਪ੍ਰੈਜ਼ੀਡੈਂਟ ਓਬਾਮਾ ਜਦ 2012 ਵਿੱਚ ਰਨ ਕਰ ਰਹੇ ਸੀਗੇ ਉਸ ਵੇਲੇ ਵੀ ਇਹ ਅਨਕਮਿਟਡ ਵੋਟ ਪਈ ਸੀ ਐਂਡ ਇਟ ਵਾਸ ਅਰਾਊਂਡ 12,000 ਵੋਟਸ ਜਿਹੜੀਆਂ ਉਸਲੇ ਪਈਆਂ ਸੀਗੀਆਂ ਜੀ। ਇਸ ਵੇਲੇ ਜਿਹੜੀ ਵੋਟ ਪਈ ਹੈ ਉਹ ਓਵਰ 100,000 ਪਈ ਹੈ ਔਰ ਦੋ ਡੈਲੀਗੇਟਸ ਜਿਹੜੇ ਇਸ ਪ੍ਰਾਇਮਰੀ ਵਿੱਚੋਂ ਉਹ ਅਨਕਮਿਟਡ ਜਿਹੜੇ ਉਹ ਕਨਵੈਨਸ਼ਨ ਨੇ ਜਾਣਗੇ ਅਗਸਤ ਵਿੱਚ।
which we can't oversee the fact कि ਜਿਹੜੀ मिशिगन है वो एक बहुत important state है। yes कई स्टेट्स ऐसी ਹੁੰਦੀਆਂ ਜਿਹੜੀਆਂ ਬੜੀ ਕਮਿਟਡ ਹੁੰਦੀਆਂ ਜਿਹਨਾਂ ਨੂੰ ਬਲੂ ਸਟੇਟਸ ਕਹਿੰਦੇ ਆ ਜਾਂ ਰੈੱਡ ਸਟੇਟਸ ਕਹਿੰਦੇ ਆ। ਇਹ ਇੱਕ ਐਸੀ ਸਟੇਟ ਹੈਗੀ ਹੈ which has voted for Biden, which has voted for Trump। 2016 ਵਿੱਚ ਟਰੰਪ ਇਹ ਵੋਟ ਜਿੱਤੇ ਸੀਗੇ ਔਰ ਤੁਸੀਂ ਇਹ ਗੱਲ ਯਾਦ ਰੱਖੋ ਕਿ ਉਹ ਬੜੇ ਨੈਰੋ ਮਾਰਜਨ ਨਾਲ ਟਰੰਪ ਵੀ ਜਿੱਤੇ ਸੀਗੇ, ਬੜੇ ਨੈਰੋ ਮਾਰਜਨ ਨਾਲ ਬਾਈਡਨ ਵੀ ਜਿੱਤੇ ਸੀਗੇ। ਇਸ ਕਰਕੇ ਇਸ ਪਰਟੀਕੂਲਰ ਮਿਸ਼ੀਗਨ ਵਿੱਚ ਅਗਰ ਇਹ ਜਿਹੜੀ ਹੈ ਅਨਕਮਿਟਡ ਵੋਟ ਦੀ ਜਿਹੜੀ ਮੂਵਮੈਂਟ ਹੈਗੀ ਹੈ ਉਹ ਵੱਧਦੀ ਹੈ, ਲੋਕੀ ਵੋਟ ਪਾਣ ਨਹੀਂ ਆਉਂਦੇ ਜਾਂ ਸਮ ਪੀਪਲ ਆਰ ਇਵਨ ਥ੍ਰੈਟਨਿੰਗ, ਉਹ ਕਹਿ ਰਹੇ ਨੇ ਕਿ ਸਾਡੀ ਜਿਹੜੀ ਵੋਟ ਹੈ ਵੀ ਆਰ ਨਾਟ ਲਾਇਲ ਟੂ ਜਸਟ ਬਾਈਡਨ, ਇਟ ਕੈਨ ਗੋ ਅਦਰ ਵੇ ਆਲਸੋ, ਤੇ ਇਟ ਕੈਨ ਬੀ ਅ ਹਿਊਜ ਇਸ ਚੀਜ਼ ਨਾਲ ਉਹਨਾਂ ਨੂੰ ਸੀਰੀਅਸ ਲੈਣਾ ਚਾਹੀਦਾ। ਉਹ ਨਰਵਸ ਹੈਗੇ and some people are reading ਕਿ ਜਿਹੜੇ ਪ੍ਰੈਜ਼ੀਡੈਂਟ ਬਾਈਡਨ ਨੇ ਕਿਹਾ ਕਿ we might announce the ceasefire by this weekend, that could be influenced by this vote. I'm so glad you mentioned that. I was just sharing with the viewers कि किस तरह एक डिसकनैक्ट लगता है। ਇਹ ਜੋ ਵੋਟ ਹੈਗੀ, ਇਹ ਜੋ ਪ੍ਰੋਟੈਸਟ ਵੋਟ ਪੈ ਰਹੀ ਹੈ ਜਿਹਦੀ ਸ਼ੁਰੂਆਤ ਮਿਸ਼ੀਗਨ ਦੇ ਵਿੱਚ ਜ਼ਰੂਰ ਹੋਈ ਹੈ, but certainly it's not the last time we will see this in the coming weeks and months. President Biden ਨੇ ਇਸ ਹਫਤੇ ਅਨਾਉਂਸ ਕੀਤਾ that like you said he's expecting the ceasefire ਅਗਲੇ ਮੰਡੇ ਤੱਕ, but ਹਮਾਸ ਵੱਲੋਂ ਉਹਦਾ ਜਵਾਬ ਆਇਆ ਕਿ ਇਹ ਸਟੇਟਮੈਂਟ ਪ੍ਰੀਮੈਚੋਰ ਹੈਗੀ ਕਿ ਇਹੋ ਜਿਹੀ ਕੋਈ ਨੈਗੋਸ਼ੀਏਸ਼ਨਸ ਨਹੀਂ ਐਡਵਾਂਸ ਹੋ ਰਹੀਆਂ ਉਹਨਾਂ ਦੇ ਵਿੱਚ ਅਤੇ ਇਜ਼ਰਾਈਲੀ ਫੋਰਸਿਸ ਦੇ ਵਿੱਚ। ਸੋ ਇਹ ਅਨਾਊਂਸਮੈਂਟ 'ਤੇ ਵੀ ਪਾਣੀ ਪਾਇਆ ਗਿਆ। ਆਈ ਮੀਨ ਦਿਸ ਵੋਟ ਔਰ ਦਿਸ ਪ੍ਰੋਟੈਸਟ ਵੋਟ, ਇਹ ਜੋ ਮੂਵਮੈਂਟ ਹੈਗੀ, ਇਟਸ ਟਾਈਡ ਟੂ ਦ ਕਨਫਲਿਕਟ ਇਨ ਗਾਜ਼ਾ, ਐਂਡ ਜਦ ਤੱਕ ਉਹ ਚੀਜ਼ ਰਿਜ਼ੋਲਵ ਨਹੀਂ ਹੁੰਦੀ, what options do Democrats have? I mean, agar eh November tak nahi resolve hundi, ki options hege? I know it's kind of hard to talk about this because we don't know ki kis paase kis direction de vich eh conflict jani hai, but fir bhi just for the sake of conversation, agar eh cheez as of now unresolved rendi hai Democratic Party ਕੋਲ, ਪ੍ਰੈਜ਼ੀਡੈਂਟ ਬਾਈਡਨ ਕੋਲ ਕੀ ਆਪਸ਼ਨਸ ਹਨ ਤਾਂ ਕਿ ਇਹ ਜੋ ਪ੍ਰੋਟੈਸਟ ਹੈਗੀ ਹੋਰ ਇਹਨੂੰ ਅੱਗ ਨਾ ਲੱਗੇ, ਹੋਰ ਇਹ ਜ਼ਿਆਦਾ ਵੱਡੀ ਲਾਇਬਿਲਿਟੀ ਨਾ ਬਣੇ ਉਹਨਾਂ ਲਈ? Aashmeeta, एक थोड़ा ਜਿਹੜਾ ਸਵਾਲ ਹੈ ਇਸ ਨੂੰ ਆਨਸਰ ਕਰਨਾ ਬਹੁਤ ਡਿਫਿਕਲਟ ਹੈ, not just for us but I believe for everyone including President Biden, and ਉਹ ਦੋਨੋਂ ਸਾਈਡਸ ਕੀ ਪੋਜੀਸ਼ਨ ਲੈਂਦੇ, ਬੜੇ ਹੈਡ ਸਟੈਂਸਸ ਉਹਨਾਂ ਦੇ ਤੱਕ ਹਾਲੇ ਤੱਕ ਉਹ ਲੈ ਰਹੇ ਨੇ। ਬਹੁਤ ਪ੍ਰੈਸ਼ਰ ਹੈਗਾ from all over the world on the Israeli government to declare this ceasefire, ਕਿਉਂਕਿ ਉਹਨਾਂ ਨੇ ਕਾਫੀ ਉੱਥੇ ਐਗਰੈਸਿਵ ਐਕਸ਼ਨ ਕੀਤਾ ਹੈ ਔਰ ਦੁਨੀਆ ਕਹਿ ਰਹੀ ਹੈ ਕਿ ਹੁਣ ਥੋੜੀ ਇਸ ਚੀਜ਼ ਤੇ ਰੋਕ ਲਗਾਓ। ਬਟ ਇਹ ਇਸ ਨੂੰ ਕਿਸ ਤਰੀਕੇ ਨਾਲ ਅੱਗੇ ਡੀਲ ਕੀਤਾ ਜਾਂਦਾ ਹੈ, ਵੈਰੀ ਡਿਫਿਕਲਟ ਟੂ ਸੇ। ਅਨਾਉਂਸ ਕਰਦੇ ਪਏ ਕਿ ਅਸੀਂ ceasefire ਦੀ ਇੰਟੈਂਸ਼ਨ ਦਿਖਾ ਰਹੇ ਨੇ, ਬਟ till anything is announced we don't know what's going to happen। ਔਰ ਇਸ ਦੇ ਜਿਹੜਾ ਪੋਲੀਟੀਕਲ ਫਾਲੋਆਊਟ ਹੈ, ਦੇਖੋ ਮਿਸ਼ੀਗਨ ਵਿੱਚ ਤੇ ਚਲੋ ਅਸੀਂ ਮੰਨਦੇ ਹਾਂ ਕਿ ਅਰਬ ਅਮਰੀਕਨ ਦੀ ਜਿਹੜੀ ਪੋਪੂਲੇਸ਼ਨ ਹੈ ਉਹ ਕਾਫੀ ਜ਼ਿਆਦਾ ਹੈ ਤੇ ਡਾਇਰੈਕਟ ਕੁਝ ਜਿਹੜਾ ਰਿਜ਼ਲਟ ਹੈ ਉਹ ਦਿਖਦਾ ਹੈ। ਬਟ ਡੋਂਟ ਫੋਰਗੇਟ ਇਸ ਮੂਵਮੈਂਟ ਨੂੰ ਸਿਰਫ ਅਰਬਸ ਦੀ ਜਾਂ ਮੁਸਲਿਮਸ ਦੀ ਹੀ ਸਪੋਰਟ ਨਹੀਂ ਹੈ, ਬਹੁਤ ਸਾਰੇ ਜਿਹੜੇ ਯੰਗਸਟਰਸ ਇਸ ਮੁਲਕ ਵਿੱਚ ਜਿਹੜੇ ਇਸ ਨੂੰ ਇਜ਼ਰਾਈਲ ਦੇ ਐਕਸ਼ਨ ਨੂੰ ਜੈਨੋਸਾਈਡ ਦੀ ਤਰ੍ਹਾਂ ਦੇਖਦੇ ਪਏ ਨੇ, which includes lot of Jewish population as well। ਉਹ ਇਸ ਗੱਲ ਦੇ ਉੱਪਰ ਕਿਵੇਂ ਰਿਐਕਟ ਕਰਦੇ ਨੇ? don't forget ਕਿ ਦੋਨੋਂ ਜਿਹੜੇ ਕੈਂਡੀਡੇਟਸ ਹਨ ਐਟ ਪ੍ਰੈਜ਼ੈਂਟ ਜੋ ਨਜ਼ਰ ਆ ਰਿਹਾ ਕਿ ਜੋ ਨੋਮੀਨੀਜ਼ ਬਣਾਂਗੇ ਆਪਣੀ ਆਪਣੀ ਪਾਰਟੀ ਦੇ, ਉਹ ਕੋਈ ਬਹੁਤ ਜ਼ਿਆਦਾ ਫੇਵਰਿਟ ਨਹੀਂ ਹੈਗੇ either party ਦੇ। I don't think the whole country behind is very excited with Biden's candidature, and the whole country on the Republican side is not very excited with Trump's candidature। ਤੇ ਕੋਈ ਵੀ ਚੀਜ਼ ਉਹਨਾਂ ਨੂੰ ਏਦਾਂ ਦੀ ਕਰਨੀ ਜਿਸ ਦੇ ਨਾਲ ਉਹਨਾਂ ਦਾ ਜਿਹੜਾ ਇਲੈਕਟੋਰੇਟ ਹੈ, ਜਿਨ ਬੰਦੇ ਨੇ ਉਹਨੂੰ ਵੋਟ ਪਾਣੀ ਹੈ, ਉਹ ਨਾਰਾਜ਼ ਹੋ ਕੇ ਘਰ ਬੈਠ ਜਾਏ, ਵੋਟ ਨਾ ਕਰੇ, ਉਹ ਅਫੋਰਡ ਨਹੀਂ ਕਰ ਸਕਦੇ। that is a very difficult situation, and President Biden ਨੂੰ ਇਹ ਚੀਜ਼ ਬਹੁਤ ਕੇਅਰਫੁਲੀ
run करनी है because he's the incumbent. उन्होंने decision लेना है. Yes. President Trump ने सिर्फ criticize करना है. ऐसा कोई decision उन्होंने नहीं लेना जिसके वास्ते he'll be held responsible. It's a very difficult situation. I mean, it's जिद्दां कहंदे ना, it's a lose-lose situation right now at least. खास करके President Biden ਲਈ ਇਸ issue ਨੂੰ ਲੈ ਕੇ ਜਦ ਤੱਕ ਕੋਈ ਹੱਲ ਨਹੀਂ ਹੁੰਦਾ, there's no easy path forward. So in closing, let's just change it up a little bit. ਅਗਲੇ ਹਫਤੇ Super Tuesday ਦੇ ਕੀ ਤੁਹਾਡੇ ਖਿਆਲ ਹਨ? Nikki Haley still surprisingly in the race, even though ਉਹਨਾਂ ਦੇ you would argue mega donors, Koch brothers ਅਤੇ ਉਹਨਾਂ ਦਾ Super PAC, Americans for Prosperity, depart ਕਰ ਚੁੱਕਿਆ ਹੈ Nikki Haley ਦੀ ਕੈਂਪੇਨ ਨੂੰ ਸਪੋਰਟ ਕਰਨ ਤੋਂ. What ਤੁਹਾਨੂੰ ਲੱਗਦਾ ਹੈ ਕਿ ਅਸੀਂ ਕੀ ਕੁਝ ਐਕਸਪੈਕਟ ਕਰ ਸਕਦੇ ਹਾਂ ਅਗਲੇ ਟਿਊਜ਼ਡੇ ਲਈ, or pretty much no surprises as far as we're concerned? Unless something extraordinary happens, जो ਅਸੀਂ ਇਸ ਵੇਲੇ ਵੇਖ ਰਹੇ ਹਾਂ, ਇਹ ਤੇ ਲੱਗ ਰਿਹਾ ਹੈ ਕਿ ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ ਉਹ ਰਿਪਬਲਿਕਨ ਪਾਰਟੀ ਦੇ ਨੋਮੀਨੀ ਹੋਣਗੇ ਔਰ ਬਾਈਡਨ ਜਿਹੜੇ ਨੇ ਉਹ Democratic Party ਦੇ ਨੋਮੀਨੀ ਹੋਣਗੇ. We don't expect much from Super Tuesday. But ਜਿਹੜੀ ਨਿੱਕੀ ਹੇਲੀ ਹੈ ਉਹਨਾਂ ਦੀ ਜਿਹੜੀ ਕੈਂਪੇਨ ਉਹ ਬੜੀ ਇੰਟਰਸਟਿੰਗ ਹੈ. ਉਹ ਇਸ ਲਈ ਮੈਂ ਇੱਕ ਕੈਂਪੇਨ ਸਲੋਗਨ ਵੇਖ ਰਿਹਾ ਸੀਗਾ ਕਿਤੇ ਉਹ ਕਹਿੰਦੇ wait till Trump goes to jail. ਤੇ ਉਹ ਉਹਨਾਂ ਦੀ ਉਮੀਦ ਖਾਲੀ ਆਈ ਥਿੰਕ ਇਸ ਗੱਲ ਤੇ ਲਗਾ ਕੇ ਬੈਠੇ ਨੇ ਕਿ ਟਰੰਪ ਜਿਹੜੇ ਨੇ ਉਹ ਡਿਸਕੁਆਲੀਫਾਈ ਹੁੰਦੇ ਨੇ, ਉਹ ਭਾਵੇਂ ਉਹ ਜੇਲ੍ਹ ਵਿੱਚ ਜਾਂਦੇ ਨੇ. ਐਂਡ ਹੁਣ ਜਿਹੜੀ ਸਿਚੁਏਸ਼ਨ ਬਣੀ ਹੈ ਉਹ ਸਿਚੁਏਸ਼ਨ ਇਹ ਵੀ ਹੈਗੀ ਹੈ ਕਿ ਟਰੰਪ ਮਾਈਟ ਹੈਵ ਫਾਈਨੈਂਸ਼ੀਅਲ ਡਿਫਿਕਲਟੀਜ਼ ਟੂ ਰਨ ਦਿਸ ਕੈਂਪੇਨ. ਜਿਹੜਾ RNC ਹੈ ਉਹ ਥੋੜਾ ਜਿਹਾ ਪ੍ਰੀਵੈਂਟ ਇਸ ਚੀਜ਼ ਨੂੰ ਦੇ ਫਾਈਟਿੰਗ ਬੈਕ ਕਿ ਆਪਾਂ ਪੈਸੇ ਜਿਹੜੇ RNC ਉਹਨਾਂ ਦੀ ਲੀਗਲ ਫੀਸ ਨਾ ਦੇ, ਰਾਈਟ. ਸਪੈਸ਼ਲੀ ਜਦ ਦਾ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਉਹਨਾਂ ਦੀ ਆਪਣੀ ਜਿਹੜੀ ਹੈ ਫੈਮਿਲੀ ਦਾ ਇੱਕ ਮੈਂਬਰ co-chair ਹੋਏਗਾ RNC ਦਾ, ਡੋਨਲਡ ਟਰੰਪ ਦੀ ਬੇਟੀ. So us चीज पे भी काफी थोड़ी जी opposition सामने आई है. And if RNC does not pay this bill for the legal fee, then Trump might have financial difficulty. I mean, there's even reports that jo RNC the chief हैगी Ronna McDaniel, she's specifically stepping down because RNC ਨੂੰ ਡੋਨਲਡ ਟਰੰਪ ਦਾ ਬੈਂਕ ਅਕਾਊਂਟ ਨਹੀਂ ਬਣਾਉਣਾ ਚਾਹੁੰਦੀ. ਐਂਡ ਸੋ ਸ਼ੀ ਇਜ਼ ਲਾਈਕ what, I'm done, I'm just going to step aside. It's so interesting ਕਿ ਤੁਸੀਂ ਇਹਦਾ ਮੈਂਸ਼ਨ ਕੀਤਾ. ਸਿਰਫ ਅੱਜ ਰੀਸੈਂਟਲੀ ਅੱਜ ਕੱਲ੍ਹ ਦੀ ਖਬਰ ਹੈਗੀ ਕਿ ਕਿਸ ਤਰ੍ਹਾਂ ਡੋਨਲਡ ਟਰੰਪ ਦੇ ਡਿਫੈਂਸ ਲਾਇਰਸ ਉਹਨਾਂ ਦੇ ਇੱਕ ਸਿਵਲ ਫਰਾਡ ਕੇਸ ਦੇ ਵਿੱਚ ਜੋ ਕਿ ਇੱਥੇ ਨਿਊਯਾਰਕ ਦੇ ਵਿੱਚ ਅੱਗੇ ਵੱਧ ਰਿਹਾ ਹੈ, ਉਹਦੇ ਵਿੱਚ ਜਿਹਦੇ 'ਚ I think it was like $400 million he needs to put in a bond. ਉਹਨਾਂ ਨੇ ਡਿਫੈਂਸ ਲਾਇਰਸ ਨੇ ਕਿਹਾ ਸਾਡੇ ਕੋਲ ਸਿਰਫ $100 million ਹੈ ਬੌਂਡ ਦੇ ਵਿੱਚ ਪਾਉਣ ਲਈ, leaving the door totally open for Letitia James to go after all of his money. ਉਹਦੇ ਉੱਤੇ ਦੋ ਲਫ਼ਜ਼, of course you're the lawyer, I'm sure ਤੁਸੀਂ ਇਹਨੂੰ better explain ਕਰ ਸਕਦੇ ਹੋ. No, when you appeal, you have to, file this money as a bond, jo tode khilaf verdict hunda hai. And, Trump ਦੀ ਜਿਹੜੀ ਇਹ financial position ਹੈਗੀ ਹੈ, ਉਹਨਾਂ ਦੇ ਜਿਹੜੀ business success ਹੈ, it's all a fact. That's what everyone knows. ਉਹਨਾਂ ਕੋਲ ਇੰਨਾ ਪੈਸਾ ਹੈ ਨਹੀਂ ਹੈ ਜਿੰਨਾ ਉਹ ਦਿਖਾਉਂਦੇ ਨੇ. ਔਰ ਇਹ ਜਿਹੜਾ it's almost $500 million ਉਹ ਪੇ ਕਰਨਾ ਉਹਨਾਂ ਵਾਸਤੇ ਇੰਨਾ ਆਸਾਨ ਨਹੀਂ ਹੈ. ਤੇ they have requested ਕਿ ਬਈ ਇਸਨੂੰ $100 million ਤੱਕ ਥੱਲੇ ਲਿਆਇਆ ਜਾਏ. If the judge agrees, the judge can very well agree. ਉਹ ਹੋ ਸਕਦਾ ਹੈ, but if he does not agree, that will have serious repercussions for the Trump's case going forward and his campaign. Presidential campaign. Absolutely. ਸਾਰੀ ਚੀਜ਼ਾਂ ਜੁੜੀਆਂ ਹੋਈਆਂ. ਬਟ ਹਰਜੋਤ ਜੀ, ਥੈਂਕ ਯੂ ਸੋ ਮਚ, ਤੁਸੀਂ ਕੁਝ ਸਮਾਂ ਸਾਡੇ ਲਈ ਕੱਢਿਆ, ਇਹ ਚੀਜ਼ਾਂ ਸਾਡੇ ਲਈ ਐਕਸਪਲੇਨ ਕੀਤੀਆਂ. ਅਪਰੀਸ਼ੀਏਟ ਯੂਰ ਟਾਈਮ ਐਂਡ ਅਨਾਲਿਸਿਸ ਐਜ਼ ਆਲਵੇਜ਼. ਜ਼ਰੂਰ ਸਾਡੇ ਨਾਲ ਫਿਰ ਆ ਕੇ ਜੁੜੋ. ਐਂਡ ਅੰਟਿਲ ਦੈਨ ਸਾਡੇ ਦਰਸ਼ਕ ਤੁਹਾਡੇ ਨਾਲ ਜੁੜ ਸਕਦੇ ਆ on the way forward every Saturday on JUS Punjabi. Harjot Singh ji, have a good rest of your evening. Sat Shri Akal. Sat Shri Akal. Thank you.